ਹallelujah ਖੁਦਾਵੰਦਾ ਬਹੁਤ ਹੀ ਧੰਨਵਾਦ ਦੀਆਂ ਸ਼ੁਕਰਗੁਜ਼ਾਰ ਤੇ ਮੇਰੇ ਵਰਗੇ ਇੱਕ ਨਦਾਨ ਬੰਦੇ ਨੇ ਇੱਕ ਵਾਰ ਖੁਦਾ ਨੂੰ ਪੁੱਛ ਲਿਆ ਹallelujah ਇੱਥੇ ਮੈਂ ਕਿਸੇ ਦੀ ਕਿਉਂ ਗੱਲ ਕਰਾਂ ਮੈਂ ਖੁਦ ਆਪਣੇ ਹੀ ਉਤਲੇh ਕੇ ਇਸ ਨੂੰ ਗੱਲ ਕਰਦਾ ਹਾਂ ਕਿ ਇੱਕ ਵਾਰ ਮੇਰੇ ਵਰਗੇ ਨਦਾਨ ਨੇ ਖੁਦਾ ਨੂੰ ਪੁੱਛ ਲਿਆ ਕਿ हे ਖੁਦਾਵੰਦ ਤੁਹਾਡੀ ਦਇਆ ਕਿੰਨੀ ਹੈ ਹallelujah ਤੁਹਾਡੀ ਕਿਰਪਾ ਕਿੰਨੀ ਹੈ ਹallelujah ਤੇ ਤੁਹਾਡਾ ਪ੍ਰੇਮ ਕਿੰਨਾ ਹੈ ਹallelujah ਤੇ ਕੀ ਇਸ ਦੀ ਕੋਈ ਸੀਮਾ ਹੈ ਹallelujah ਤੇ ਖੁਦਾਵੰਦ ਨੇ ਹallelujah ਪਿਆਰੇ ਪ੍ਰਭੂ ਯੇਸ਼ੂ ਮਸੀਹ ਨੇ ਹallelujah ਬਹੁਤ ਹੀ ਪਿਆਰੇ ਅੰਦਾਜ਼ ਦੇ ਵਿੱਚ ਜਵਾਬ ਦਿੱਤਾ ਹallelujah ਇਹ ਜਵਾਬ ਤਾਂ ਖੁਦਾਵੰਦ ਨੇ 크ਰੂਸ ਦੇ ਉੱਤੇ ਆਪਣਾ ਬਲੀਦਾਨ ਦੇ ਕੇ ਦਿੱਤਾ ਹਾਲੇਲੂਇਆ ਜਿਸ ਨੂੰ ਅਸੀਂ ਸਭ ਜਾਣਦੇ ਹਾਂ ਹਾਲੇਲੂਇਆ ਪਰ ਮੈਂ ਇਸ ਦੀ ਇੱਕ ਦੂਸਰੀ ਤਸਵੀਰ ਵੀ ਸਾਹਮਣੇ ਪੇਸ਼ ਕਰਨਾ ਚਾਹੁੰਦਾ ਹਾਂ ਕਿ ਖੁਦਾਵੰਦ ਨੇ ਜਵਾਬ ਦਿੱਤਾ ਮੇਰੇ ਬੱਚੇ ਮੇਰੇ ਪੁੱਤਰ ਇੱਕ ਕੰਮ ਕਰ ਫੀਤਾ ਲੈ ਤੇ ਸਮੁੰਦਰ ਦੀ ਗਹਿਰਾਈ ਨੂੰ ਨਾਪ ਲੈ ਹਾਲੇਲੂਇਆ ਚਲੋ ਸਿਕਨਾਪਲ ਨੇ ਜਦ ਉਸ ਸਮੁੰਦਰ ਦੀ ਗਹਿਰਾਈ ਨੂੰ ਨਾਪਿਆ ਤਾਂ ਫੀਤਾ ਮੁੱਕ ਗਿਆ ਉਹਦਾ ਸਿਰਾ ਹੀ ਖਤਮ ਹੋ ਗਿਆ ਫਿਰ ਖੁਦਾਵੰਦ ਦੇ ਸਾਹਮਣੇ ਇਹ ਨਦਾਨ ਪੁੱਛਣ ਲੱਗਾ ਖੁਦਾਵੰਦ ਮੈਨੂੰ ਮਾਫ ਕਰਿਓ ਮੈਂ ਇਸ ਜੋਗ ਨਹੀਂ ਕਿ ਤੁਹਾਡੇ ਤੋਂ ਫਿਰ ਸਵਾਲ ਕਰ ਸਕਾਂ ਪਰ ਫਿਰ ਵੀ ਮੇਰੀ ਇਸ ਨਦਾਨੀ ਨੂੰ ਮਾਫ ਕਰਨਾ ਤੇ ਮੈਂ ਇੱਕ ਵਾਰ ਫੇ ਪੁੱਛਦਾ ਹਾਂ ਕਿ ਖੁਦਾਵੰਦ ਜਦ ਮੈਂ ਸਮੁੰਦਰ ਨੂੰ ਨਾਪਿਆ ਤੇ ਮੇਰੇ ਨਾਪਣ ਵਾਲੇ ਫੀਤੇ ਦਾ ਸਿਰਾ ਹੀ ਮੁੱਕ ਗਿਆ ਪਰ ਸਮੁੰਦਰ ਦੇ ਤਲ ਨੂੰ ਮੈਂ ਨਾਪ ਨਾ ਸਕਿਆ ਤੇ ਖੁਦਾਵੰਦ ਜਵਾਬ ਦਿੰਦੇ ਹਨ ਕਿ ਹੈ ਮੇਰੇ ਬੱਚੇ ਤੂੰ ਇੰਜ ਕਰ ਕਿ ਸਮੁੰਦਰ ਦੀ ਗਹਿਰਾਈਆਂ ਦੇ ਵਿੱਚ ਉਤਰ ਜਾ ਹਾਲੇਲੂਇਆ ਤੇ ਸੁੰਦਰਤੀ ਗਹਿਰਾਈ ਵਿੱਚ ਜਾਂਦਾ ਜਾ ਜਾਂਦਾ ਜਾ ਜਿੱਥੇ ਤੈਨੂੰ ਜ਼ਮੀਨ ਦਾ ਤਲਾ ਮਿਲ ਜਵੇ ਤੂੰ ਉਸਨੂੰ ਸ਼ੂਲਵੇ ਉਸਨੂੰ ਦੇਖ ਲਵੇ ਤੇ ਦੁਬਾਰਾ ਮੇਰ ਕੋਲ ਆ ਕੇ ਮੈਨੂੰ ਆਖੀ ਕਿ ਹੇ ਮੇਰੇ ਸਵਰਗੀ ਪਿਤਾ ਮੈਨੂੰ ਜ਼ਮੀਨ ਦਾ ਤਲਾ ਮਿਲ ਗਿਆ ਹੈ ਹਾਲੇਲੂਇਆ ਤੇ ਮੇਰੇ ਵਰਗੇ ਨੰਦਾਨ ਨੇ ਇੱਕ ਬਾਰ ਫਿਰ ਆਪਣੀ ਮੋਹਿਮ ਨੂੰ ਜਾਰੀ ਕਰਦੇ ਹੋਏ ਖੁਦਾਵੰਦ ਦੇ ਪ੍ਰੇਮ ਉਹਦੀ ਦਇਆ ਉਹਦੀ ਕਿਰਪਾ ਨੂੰ ਨਾਪ ਲੈ ਸਮੁੰਦਰ ਦੀ ਗਹਿਰਾਈਆਂ ਦੇ ਵਿੱਚ ਉਤਰ ਗਿਆ ਹallelujah ਤੇ ਲੱਭਣ ਲੱਗਾ ਕਿ ਖੁਦਾਵੰਦ ਦੀ ਦਇਆ ਦੀ ਕਿਰਪਾ ਦੀ ਪ੍ਰੇਮ ਦੀ ਗਹਿਰਾਈ ਕਿੰਨੀ ਆ ਹallelujah ਬਥੇਰੇ ਦਿਨਾਂਗੇ ਸਮੁੰਦਰ ਦੀ ਗਰਾਹਾਂ 'ਚ ਉਤਰਦਾ ਗਿਆ ਉਤਰਦਾ ਹੀ ਗਿਆ ਪਰ ਉਹ ਉਨਾ ਹੀ ਦਿਨ-ਪ੍ਰਤੀ ਦਿਨ ਗਹਿਰਾ ਹੁੰਦਾ ਗਿਆ ਹਾਲੇਲੂਇਆ ਤੇ ਅੰਤ ਦੇ ਵਿੱਚ ਹਾਰ ਕੇ ਥੱਕ ਕੇ ਮੈਂ ਫਿਰ ਖੁਦਾਵੰਦ ਦੇ ਸਾਹਮਣੇ ਗਿਆ ਝੁਕੇ ਹੋਏ ਸਿਰ ਦੇ ਨਾਲ ਖੁਦਾਵੰਦ ਮੈਨੂੰ ਨਿਰਾਸ਼ਾ ਹੀ ਹੱਥ ਮਿਲੀ ਹੈ ਮੈਂ ਤੁਹਾਡੇ ਪ੍ਰੇਮ ਨੂੰ ਤੁਹਾਡੀ ਕਿਰਪਾ ਨੂੰ ਤੇ ਤੁਹਾਡੀ ਦਿਆ ਨੂੰ ਨਾਪ ਨਾ ਸਕਿਆ ਹallelujah ਤੇ ਖੁਦਾਵੰਦ ਨੇ ਕਿਆ ਜਵਾਬ ਤਾਂ ਮੇਰੇ ਬੱਚੇ ਤੈਨੂੰ ਹੁਣ ਮਿਲ ਲਿ ਗਿਆ ਤੇ ਹੁਣ ਫਿਰ ਮੈਂ ਜਾਣਦਾ ਹਾਂ ਤੇ ਇਹ ਨਦਾਨ ਖੁਦਾਵੰਦ ਨੂੰ ਰੋਕ ਕੇ ਕਹਿਣ ਲੱਗਾ ਨਹੀਂ ਮੇਰੇ ਖੁਦਾਵੰਦਾ ਹੁਣ ਇੰਝ ਨਹੀਂ ਜੇਕਰ ਤੁਹਾਡੇ ਪ੍ਰੇਮ ਦੀ ਕੋਈ ਸੀਮਾ ਨਹੀਂ ਤੁਹਾਡੀ ਦਿਆ ਦੀ ਕੋਈ ਸੀਮਾ ਨਹੀਂ ਤੁਹਾਡੀ ਕਿਰਪਾ ਦੀ ਕੋਈ ਸੀਮਾ ਨਹੀਂ ਹਾਲੇਲੂਇਆ ਤੇ ਹੁਣ ਮੇਰੇ ਧੰਨਵਾਦ ਦੀ ਵੀ ਕੋਈ ਸੀਮਾ ਨਹੀਂ ਹੋਏਗੀ ਹਾਲੇਲੂਇਆ ਖੁਦਾਵੰਦ ਮੈਂ ਕੁਝ ਇੱਦਾ ਦੀ ਧੰਨਵਾਦ ਦੀ ਪੇਂਟ ਤੁਹਾਡੇ ਨਜ਼ਰੀ ਕਰਾਂਗਾ ਜਿਸ ਪੇਂਟ ਦੇ ਵਿੱਚ ਧੰਨਵਾਦ ਦਾ ਕੋਈ ਅੰਤ ਨਾ ਹੋਵੇਗਾ ਹਾਲੇਲੂਇਆ ਧੰਨਵਾਦ ਕਰਦਾ ਖੁਦਾਵੰਦ ਅਸੀਂ ਸਭ ਕਲਾਮ ਦੇ ਵਿੱਚ ਜਾਣਦੇ ਹਾਂ ਕਿ ਹਨੋਕ ਜੋ ਦੁਲਹਨ ਦੀ ਤਸਵੀਰ ਹੈ ਉਸਨੇ ਖੁਦਾਵੰਦ ਨੂੰ ਖੋਸ਼ ਕੀਤਾ हालेलुया उसने खुदावंद ਨੂੰ ਕਿਸ ਤਰ੍ਹਾਂ ਖੁਸ਼ ਕੀਤਾ ਕਿ ਹਨੋਕ ਵਚਨਾ ਦੇ ਉੱਤੇ ਚੱਲਦਾ ਚੱਲਦਾ ਇੱਕ ਦਿਨ ਅਲੋਪ ਹੋ ਗਿਆ ਹਲੇलुया ਤੇ ਹੁਣ ਅਜੇ ਹੀ ਪੀਂਟ ਖੁਦਾਵੰਦ ਦੇ ਚਰਨੀ ਲੈ ਕੇ ਆਇਆ ਹਾਂ ਹਲੇलुया ਸૌ ਤੋਂ ਪਹਿਲਾਂ ਤਾਂ ਮੈਂ ਇਹ ਹੀ ਕਵਾਂਗਾ ਮੇਰੇ ਵਿੱਚ ਇੰਨੀ ਕਾਬਲੀਅਤ ਨਹੀਂ ਇਸ ਗੀਤ ਨੂੰ ਮੈਂ ਲਿਖ ਸਕਦਾ ਖੁਦਾਵੰਦ ਦਾ ਧੰਨਵਾਦ ਕਰਦਾ ਪ੍ਰਾਰਥਨਾ ਦੇ ਵਿੱਚ ਸੀ ਖੁਦਾਵੰਦ ਤਾਂ ਜਦ ਮੈਂ ਪ੍ਰਾਰਥਨਾ ਦੇ ਵਿੱਚ ਹੀ ਭਜਨ गाना ਸ਼ੁਰੂ ਕੀਤਾ ਖੁਦਾਵੰਦ ਨੇ ਇਸ ਗੀਤ ਦੇ ਦੂਸਰੇ ਹਿੱਸੇ ਨੂੰ ਮੈਨੂੰ ਪ੍ਰਾਰਥਨਾ ਦੇ ਵਿੱਚ ਹੀ ਮੈਨੂੰ ਇਹ ਗੀਤ ਨੂੰ ਦੇਣਾ ਸ਼ੁਰੂ ਕੀਤਾ ਇਹ ਗੀਤ ਮੇਰਾ ਨਹੀਂ ਹੈ ਇਹ ਗੀਤ ਪਵਿੱਤਰ ਆਤਮਾ ਦਾ ਗੀਤ ਹੈ ਜਿਸ ਨੇ ਮੈਨੂੰ ਲਿਖਾਇਆ ਜਿਸ ਨੇ 40 ਨਬੀਆਂ ਦੇ ਦੁਆਰਾ ਸੰਪੂਰਨ ਬਾਈਬਲ ਨੂੰ ਲਿਖਾਇਆ ਹਾਲੇਲੂਇਆ ਇਹ ਉਸੇ ਖੁਦਾਵੰਦ ਦੀ ਦਿਆ ਦੇ ਕਿਰਪਾ ਦੇ ਅਨੁਗ੍ਰਹਿ ਦੇ عظیم ਪ੍ਰੇਮ ਦੇ ਸਦਕਾ ਹੈ ਪਵਿੱਤਰ ਆਤਮਾ ਦੀ ਹਜ਼ੂਰੀ ਦੇ ਵਿੱਚ ਇਹ ਗੀਤ ਨੂੰ ਲਿਖਿਆ ਗਿਆ ਹੈ और मैं इस गीतू लिख के गा के बहुत आशीष पाई है और हर सुन वाला इस गीत आशीष पाएगा खुदावन का धनवाद करते हुए इस गीत सामने नज़र करता हाँ आमेन खुदा හොඩමෙක හිතන්නවාදකරා ලෂ්කරා මදකුදම් थොඩමෙක හිතන්නවාදකරා जින්නා විතන්නවාදකරා ඔොනවිමනුකටලකෙ ජින්නාවිීතන්නවාදකරා. ਉਨਾਂ ਵੀ ਮੈਨੂੰ ਕਟਲ ਗਏ ਇਲ ਇਲਾ ਇਲਹੀਮ ਤੁਹਾਡਾ ਮੈਂ ਕੀ ਤਨਵਾਦ ਕਰਾਂ ਇਲ ਇਲਾ ਇਲਹੀਮ ਤੁਹਾਡਾ ਮੈਂ ਕੀ ਤਨਵਾਦ ਕਰਾਂ ਜਿੰਨਾ ਵੀ ਤਨਵਾਦ ਕਰਾਂ ਉਨਾਂ ਵੀ ਮੈਨੂੰ ਕਟਲ ਗਏ ਜਿੰਨਾ ਵੀ ਤਨਵਾਦ ਕਰਾਂ ਉਹਨਾਂ ਵੀ ਮੈਨੂੰ ਕਟਲ ਕੇ ਅਲਛਦਾਈ ਖੁਦਾ ਤੁਹਾਡਾ ਮੈਂ ਕੀ ਤਨਵਾਦ ਕਰਾਂ ਅਲਛਦਾਈ ਖੁਦਾ ਤੁਹਾਡਾ ਮੈਂ ਕੀ ਤਨਵਾਦ ਕਰਾਂ ਜਿੰਨਾ ਵੀ ਤਨਵਾਦ ਕਰਾਂ උන්නවිමෙන්නු කටලකේ. ජිනවිතන්නවාදකරා උන්නවිමෙන්නු කටලකෙ. යෝහොව නිසිමිරා හොඩමෙ කී හිතන්න වදකරා. ਜੋ ਹੋਵਨ ਸੀ ਮੇਰਾ ਥੋੜਾ ਮੈਂ ਕੀਤਾਨਵਾਦ ਕਰਾਂ ਜਿੰਨਾ ਵੀ ਤਨਵਾਦ ਕਰਾਂ ਉਹਨਾਂ ਵੀ ਮੈਨੂੰ ਕਟਲ ਕੇ ਜਿੰਨਾ ਵੀ ਤਨਵਾਦ ਕਰਾਂ ਉਹਨਾਂ ਵੀ ਮੈਨੂੰ ਕਟਲ ਕੇ ਜੋ ਹੋਵਜ਼ਿਰ ਮੇਰਾ ਥੋਡਾ ਮੈਂ ਕੀ ਤਨਵਾਦ ਕਰਾਂ ਯੋ ਹੋਵਾ ਜਿੱਰੇ ਮੇਰਾ ਥੋਡਾ ਮੈਂ ਕੀ ਤਨਵਾਦ ਕਰਾਂ ਜਿੰਨਾ ਵੀ ਤਨਵਾਦ ਕਰਾਂ ਉਹਨਾਂ ਵੀ ਮੈਨੂੰ ਕਟਲ ਕੇ ਜਿੰਨਾ ਵੀ ਤਨਵਾਦ ਕਰਾਂ ਉਹਨਾਂ ਵੀ ਮੈਨੂੰ ਕਟਲ ਕੇ දුොනයිකුදා තොටමෙක හිතන්නවද දෙයා දුොනයිකුදා थොටමෙකි හිතන්නවාද දෙයා. ਜਿੰਨਾ ਵੀ ਤਨਵਾਦ ਦਿਆਂ ਉਹਨਾਂ ਵੀ ਮੈਨੂੰ ਕਟਲ ਕੇ ਜਿੰਨਾ ਵੀ ਤਨਵਾਦ ਦਿਆਂ ਉਹਨਾਂ ਵੀ ਮੈਨੂੰ ਕਟਲ ਕੇ ਐਨ ਮੋਰਫੀ ਕੁਦਾ ਤੁਹਾਡਾ ਮਿੱਕੀ ਤਨਵਾਦ ਕਰਾਂ ਐਨ ਮੋਰ ਫੀ ਖੁਦਾ ਤੁਹਾਡਾ ਮੈਂ ਕੀ ਧੰਨਵਾਦ ਕਰਾਂ ਜਿੰਨਾ ਵੀ ਧੰਨਵਾਦ ਕਰਾਂ ਉਹਨਾ ਵੀ ਮੈਨੂੰ ਕੱਟ ਲਗੇ ਜਿੰਨਾ ਵੀ ਧੰਨਵਾਦ ਕਰਾਂ ਉਹਨਾ ਵੀ ਮੈਨੂੰ ਕੱਟ ਲਗੇ ਯੋ ਹੋਵਾ ਸ਼ਲੋ ਮੇਰਾ ਤੁਹਾਡਾ ਮੈਂ ਕੀ ਤਨਵਾਦ ਕਰਾਂ ਯੋ ਹੋਵਾ ਸ਼ਲੋ ਮੇਰਾ ਤੁਹਾਡਾ ਮੈਂ ਕੀ ਤਨਵਾਦ ਕਰਾਂ ਜਿੰਨਾ ਵੀ ਤਨਵਾਦ ਕਰਾਂ ਉਹਨਾ ਵੀ ਮੈਨੂੰ ਕੱਟ ਲਗੇ ਜਿੰਨਾ ਵੀ ਤਨਵਾਦ ਕਰਾਂ ਉਨਹੀਂ ਮੈਨੂੰ ਕੱਟ ਲਗੇ ਸ਼ਹਿਰੋਂ ਦਾ ਗੁਲਾਬ ਮੇਰਾ ਤੁਹਾਡਾ ਮਿੱਕੀ ਤਨਵਾਦ ਕਰਾ ਸ਼ਹਿਰੋਂ ਦਾ ਗੁਲਾਬ ਮੇਰਾ ਤੁਹਾਡਾ ਮਿੱਕੀ ਤਨਵਾਦ ਕਰਾ ਜਿੰਨਾ ਵੀ ਤਨਵਾਦ ਕਰਾਂ ਉਹਨਾਂ ਵੀ ਮੈਨੂੰ ਕਟ ਲਗੇ ਜਿੰਨਾ ਵੀ ਤਨਵਾਦ ਕਰਾਂ ਉਹਨਾਂ ਵੀ ਮੈਨੂੰ ਕਟ ਲਗੇ ਅਲਫਾ ও ਮੈਗਾ ਮੇਰਾ ਥੋੜਾ ਮਿੱਕੀ ਤਨਵਾਦ ਕਰਾਂ ਅਲਫਾ ও ਮੈਗਾ ਮੇਰਾ ਥੋੜ੍ਹਾ ਮੈਂ ਕੀ ਤਨਵਾਦ ਕਰਾਂ ਜਿੰਨਾ ਵੀ ਤਨਵਾਦ ਕਰਾਂ ਉਹਨਾਂ ਵੀ ਮੈਨੂੰ ਕਟ ਲਗੇ ਜਿੰਨਾ ਵੀ ਤਨਵਾਦ ਕਰਾਂ ਉਨਾਂ ਹੀ ਮੈਨੂੰ ਕਟ ਲਗੇ ਪ੍ਰਕਾਸ਼ ਸਿੰਘ ਸਤ ਦੇਖਦਾ ਤੁਹਾਡਾ ਮੈਂ ਕੀ ਤਨਵਾਦ ਕਰਾਂ ਪ੍ਰਕਾਸ਼ ਸਿੰਘ ਸਤ ਦੇਖਦਾ ਤੁਹਾਡਾ ਮੈਂ ਕੀ ਤਨਵਾਦ ਕਰਾਂ ਜਿੰਨਾ ਵੀ ਤਨਵਾਦ ਕਰਾਂ ਉਨਾ ਹੀ ਮੈਨੂੰ ਘਟ ਲਗੇ ਜਿੰਨਾ ਹੀ ਤਨਵਾਦ ਕਰਾਂ ਉਨਾ ਹੀ ਮੈਨੂੰ ਘਟ ਲਗੇ ਆਤਪਵਿੱਤਰ ਖੁਦਾ ਤੁਹਾਡਾ ਮੈਂ ਕੀ ਤਨਵਾਦ ਕਰਾਂ ਅਤ ਪਵਿੱਤਰ ਖੁਦਾ ਤੁਹਾਡਾ ਮੱਕੀ ਤਨਵਾਦ ਕਰਾਂ ਜਿੰਨਾ ਵੀ ਤਨਵਾਦ ਕਰਾਂ ਉਹਨਾਂ ਹੀ ਮੈਨੂੰ ਘਟ ਲਗੇ ਜਿੰਨਾ ਵੀ ਤਨਵਾਦ ਕਰਾਂ ਉਹਨਾਂ ਹੀ ਮੈਨੂੰ ਘਟ ਲਗੇ ਲਸ਼ਕਰਾ ਦੇ ਖੁਦਾ ਤੁਹਾਡਾ ਮੱਕੀ ਤਨਵਾਦ ਦਿਆਂ ਲੈ ਸਕਰਾ ਦੇ ਖੁਦਾ ਤੁਹਾਡਾ ਮੇਕੀ ਤਨਵਾਦ ਦਿਆਂ ਜਿੰਨਾ ਵੀ ਤਨਵਾਦ ਦਿਆਂ ਉਹਨਾਂ ਹੀ ਮੈਨੂੰ ਕਟ ਲਗੇ ਜਿੰਨਾ ਵੀ ਤਨਵਾਦ ਦਿਆਂ ਉਹਨਾਂ ਹੀ ਮੈਨੂੰ ਕਟ ਲਗੇ ਲੈ ਸਕਰਾ ਦੇ ਖੁਦਾ ਥੋੜਾ ਮੈਂ ਕੀ ਤਨਵਾਦ ਕਰਾਂ ਜਿੰਨਾ ਵੀ ਤਨਵਾਦ ਕਰਾਂ ਉਹ ਨਹੀਂ ਮੇਨ ਕੱਟ ਲੈ ਕੇ ਥੈਂਕ ਯੂ ਮਾਈ ਹਸਬੰਡ ਮੇਰੇ ਖੁਦਾਵੰਦ ਜੀਸਮਸੀ ਥੋੜਾ ਧੰਨਵਾਦ ਕਿ ਤੁਸੀਂ ਇਸ ਅਤਪੁੱਤਰ ਪਿੰਠ ਨੂੰ ਗੋਂਦਾ ਮੈਨੂੰ ਆਸ਼ੀਸ਼ ਬਖਸ਼ ਖੁਦਾਬੰਦ ਹਰ ਸੁਣਨ ਵਾਲੇ ਨੂੰ ਬਹੁਤ ਆਇਤ ਵਿੱਚ ਬਰਕਤ ਦੇਣਾ ਮਸੀਹ ਯਿਸੂ ਦੇ ਸਮਰਥੀ ਤੇ ਪਵਿੱਤਰ ਨਾਚ ਮੰਗਦਾ ਹਾਂ ਆਮੇਨ ਹਾਲੇਲੂਇਆ ਥੈਂਕ ਯੂ ਲਾਰਡ ਜੀਸਸ